ਸਲੋਕ ਮਹਲਾ ਤੀਜਾ। ਵਾਹ ਵਾਹ ਬਾਣੀ ਨਿਰੰਕਾਰ ਹੈ, ਤਿਸ ਜਿਵੜ ਅਵਰ ਨ ਕੋਏ। ਵਾਹ ਵਾਹ ਗਮ ਥਾ ਹੈ, ਵਾਹ ਵਾਹ ਸੱਚਾ ਸੋਏ। ਵਾਹ ਵਾਹ ਵਿਪਰਵਾਹ ਹੈ, ਵਾਹ ਵਾਹ ਕਰੇ ਸੋ ਹੋਏ। ਵਾਹ ਵਾਹ ਅੰਮ੍ਰਿਤ ਨਾਮ ਹੈ, ਗੁਰਮੁਖ ਪਾਵੇ ਕੋਏ। ਵਾਹ ਵਾਹ ਕਰਮੀ ਪਾਈ ਹੈ, ਆਪ ਦਇਆ ਕਰ ਦੇ। ਨਾਨਕ ਵਾਹ ਵਾਹ ਗੁਰਮੁਖ ਪਾਈ ਹੈ, ਅਨ ਦਿਨ ਨਾਮ ਲਏ। ਮਹੱਲਾ ਤੀਜਾ। ਬਿਨ ਸਤਿਗੁਰ ਸੇਵੇ ਸਾਂਤ ਨ ਆਵੇ, ਦੂਜੇ ਨਾਹੀਂ ਜਾਏ। ਜੇ ਬਹੁ ਤੇਰਾ ਲੋਚਿਆ, ਬਿਨ ਕਰਮੈ ਪਾਨਾ ਪਾਇਆ ਜਾਏ, ਬਿਨ ਕਰਮੈ ਨਾ ਪਾਇਆ ਜਾਏ। ਜਿੰਨਾ ਅੰਤਰ ਲੋਭ ਵਿਕਾਰ ਹੈ, ਦੂਜੇ ਭਾਈ ਖੁਆਏ। ਜੰਮਣ ਮਰਨ ਨਾ ਚੁੱਕਈ, ਹਉਮੈ ਵਿੱਚ ਦੁੱਖ ਪਾਏ। ਜਿੰਨਾ ਸਤਿਗੁਰ ਸਚਿਤ ਲਾਇਆ, ਸੋ ਖਾਲੀ ਕੋਈ ਨਾ ਹੈ। ਤਿੰਨ ਜਮ ਕੇ ਤਲਬ ਨ ਹੋਵਈ, ਨਾ ਉਹ ਦੁੱਖ ਸਹਾ ਹੈ। ਨਾਨਕ ਗੁਰਮੁਖ ਉਬਰ ਸੱਚਾ ਸ਼ਬਦ ਸਮਾਹੇ। ਪੌੜੀ ਢਾਡੀ ਤਿਸਨੋ ਆਖੀਐ, ਜੇ ਖਸਮੈ ਧਰੀ ਪਿਆਰ। ਦਰ ਖੜਾ ਸੇਵਾ ਕਰੇ, ਗੁਰ ਸ਼ਬਦੇ ਵਿਚਾਰ। ਢਾਡੀ ਦਰ ਕਰ ਪਾਏ ਸੀ, ਸੱਚ ਰੱਖੈ ਉਰਤਾਰ। ਢਾਡੀ ਕਾ ਮਹਿਲ ਅਗਲਾ, ਹਰ ਕੇ ਨਾਇ ਪਿਆਰ। ਢਾਡੀ ਕੀ ਸੇਵਾ ਚਾਕਰੀ, ਹਰ ਜਪ ਹਰ ਨਿਸਤਾਰ। ਸਲੋਕ ਮਹਲਾ ਤੀਜਾ। ਗੁਜਰੀ ਜਾਤ ਗਵਾਰ, ਜਾ ਸਾ ਪਾਏ ਆਪਣਾ। ਗੁਰ ਕੈ ਸ਼ਬਦ ਵਿਚਾਰ, ਗੁਰ ਕੈ ਸ਼ਬਦ ਵਿਚਾਰ, ਅਣਦਿਨ ਹਰ ਜਪ ਜਪਣਾ। ਜਿਸ ਸਤਿਗੁਰ ਮਿਲੈ, ਤਿਸ ਪਉ ਪਵੈ ਸਾ ਕੁਲਵੰਤੀ ਨਾਰ। ਸਾ ਹੁਕਮ ਪਛਾਣੇ ਕੰਤਕਾ, ਜਿਸਨ ਕਿਰਪਾ ਕੀਤੀ ਕਰਤਾਰ। ਉਹ ਕਚੱਜੀ ਕੋ ਲਖਣੀ, ਪਰ ਹਰ ਛੋਡੀ ਪਤਾਰ। ਪੈ ਪਿਆ ਮਲ ਕੱਟਿਆ, ਨਿਰਮਲ ਹੋਵੈ ਸਰੀਰ। ਅੰਤਰ ਪ੍ਰਗਾਸ ਮਤ ਉਤਮ ਹੋਵੈ, ਹਾਰ ਜਪ ਗੁਣੀ ਗਹੀਰ। ਭੈ ਵਿੱਚ ਬੈਸੇ ਭੈ ਰਹੇ, ਭੈ ਵਿੱਚ ਕਮਾਵੇ ਕਾਰ। ਇੱਥੇ ਸੁੱਖ ਵਡਿਆਈਆ, ਦਰਗਹਿ ਮੁਖ ਦੁਆਰ। ਭੈ ਤੇ ਨਿਰਪਾ ਪਾਈਆ, ਮਿਲ ਜੋਤੀ ਜੋਤ ਅਪਾਰ। ਨਾਨਕ ਖਸਮੇ ਭਾਵੇ ਸਾ ਪਲੀ, ਜਿਸਨੋ ਆਪੇ ਬਖਸ਼ੇ ਕਰਤਾਰ। ਮਹੱਲਾ ਤੀਜਾ। ਸਦਾ ਸਦਾ ਸਲਾਹੀ ਐ, ਸੱਚੇ ਕਉ ਬਲ ਜਾਉ।
ਨਾਨਕ ਏਕ ਛੋੜ ਦੂਜੈ ਲੱਗੈ ਸਾਜੇ ਵਾਜਲ ਜਾਉ ਪੌੜੀ ਅੰਸਾ ਅਵਤਾਰੂ ਪਾਯੋ ਨ ਪਾਉ ਦੂਜਾ ਕੀਆ ਜਿਉਂ ਰਾਜੇ ਰਾਜ ਕਮਾਵਨ ਦੇ ਦੁੱਖ ਸੁਖ ਪੀੜੀਆਂ ਈਸ਼ਰ ਬ੍ਰਹਮਾ ਦੇ ਸੇਵਨ ਦੇ ਅੰਤ ਤਨੀ ਨਾ ਲਹੀਆਂ ਨਿਰਭਉ ਨਿਰੰਕਾਰ ਅਲੱਖ ਹੈ ਗੁਰਮੁਖ ਪ੍ਰਗਟਿਆਂ ਤਿੱਥੈ ਸੋਗ ਵਿਜੋਗਨ ਵਿਆਪਈ ਅਸਥਿਰ ਜਗ ਥੀਆ ਸਲੋਕ ਮਹਲਾ ਤੀਜਾ ਇਹ ਸਭ ਕਿਛ ਆਵਨ ਜਾਣ ਹੈ ਜਿਤਾ ਹੈ ਆਕਾਰ ਜਿਨ ਲੇਖਾ ਲਿਖਿਆ ਸੋ ਹੋਵਾ ਪ੍ਰਵਾਨ ਨਾਨਕ ਜੇ ਕੋ ਆਪ ਗਣਾਇੰਦਾ ਸੋ ਮੂਰਖ ਗਵਾਰ ਮਹੱਲਾ ਤੀਜਾ ਮਨ ਕੁੰਚਰ ਪੀਲਕ ਗੁਰੂ ਗਿਆਨ ਕੁੰਡਾ ਜੈ ਖਿੰਚ ਤਹ ਜਾਈ ਨਾਨਕ ਹਸਤੀ ਕੁੰਡੇ ਬਾਹਰਾ ਫਿਰ ਫਿਰ ਉੱਜੜ ਪਾਏ ਪੌੜੀ ਤਿਸ ਆਗੇ ਅਰਦਾਸ ਜਿਨ ਪਾਇਆ ਸਤਿਗੁਰ ਆਪਣਾ ਸੇਵ ਸਫਲ ਪਾਇਆ ਅੰਮ੍ਰਿਤ ਹਰ ਕਾ ਨਾਉ ਸਦਾ ਧਿਆਇਆ ਸੰਤ ਜਨਾ ਕੇ ਸੰਗ ਦੁੱਖ ਮਿਟਾਇਆ ਨਾਨਕ ਪਏ ਅਚੰਤ ਹਰ ਧਨ ਨੇ ਚਲਾਇਆ ਸਲੋਕ ਮਹੱਲਾ ਤੀਜਾ ਖੇਤ ਮੈਂ ਅਲਾਂ ਉੱਚੀਆਂ ਕਰ ਉੱਚਾ ਨਿਰਨਾ ਮਹਿਲ ਭਗਤੀ ਕਰ ਸਾਰੇ ਸੱਜਣ ਪਹੁਨੇ ਬਰਸਨਾ ਤਾ ਬਰਸ ਘਨਾ ਬਹੁੜ ਬਰਸ ਕਾਹੇ ਨਾਨਕ ਤਿਨ ਬਲਹਾਰਨ ਜਿਨ ਗੁਰਮੁਖ ਪਾਇਆ ਮਨ ਮਾਹੇ ਮਹੱਲਾ ਤੀਜਾ ਮਿੱਠਾ ਸੋ ਜੋ ਪਾਵੰਦਾ ਸੱਜਣ ਸੋ ਜੇ ਰਾਸ ਨਾਨਕ ਗੁਰਮੁਖ ਜਾਣੀਐ ਜਾ ਕੋ ਆਪ ਕਰੇ ਪ੍ਰਗਾਸ ਪੌੜੀ ਪ੍ਰਭ ਪਾਸ ਜਨ ਕੀ ਅਰਦਾਸ ਤੂੰ ਸੱਚਾ ਸਾਈ ਤੂੰ ਰਖਵਾਲਾ ਸਦਾ ਸਦਾ ਹਉ ਤੁਧ ਤੇ ਆਈ ਜੀ ਜੰਤ ਸਭ ਤੇਰਿਆਂ ਤੂੰ ਰਹਿਆ ਸਮਾਈ ਜੋ ਦਾਸ ਤੇਰੇ ਕੀ ਨਿੰਦਾ ਕਰੇ ਤਿਸ ਮਾਰ ਪਚਾਈ ਚਿੰਤਾ ਛੱਡ ਅਚਿੰਤ ਰਹੋ ਨਾਨਕ ਲੱਗ ਪਾਈ ਸਲੋਕ ਮਹੱਲਾ ਤੀਜਾ ਆਸਾ ਕਰਤਾ ਜਗ ਮੁਆ ਆਸਾਂ ਮਰੇ ਨ ਜਾਈ ਨਾਨਕ ਆਸਾਂ ਪੂਰੀਆਂ ਸੱਚੇ ਸਿਉ ਚਿਤ ਲਾਈ ਮਹੱਲਾ ਤੀਜਾ ਆਸਾਂ ਮਨਸਾਂ ਮਰ ਜਾਏ ਸੀ ਜਿਨ ਕੀਤੀ ਸੋ ਲੈ ਜਾਏ ਨਾਨਕ ਨਹੀਂ ਚਲ ਕੋ ਨਹੀਂ ਬਾਜੋਂ ਹਰ ਕਹਿ ਨਾਏ ਪੌੜੀ ਆਪੇ ਜਗਤ ਪਾਇਓ ਨ ਕਰ ਪੂਰਾ ਥਾਟ ਆਪੇ ਸ਼ਾਹ ਆਪੇ ਵਨਜਾਰਾ ਆਪੇ ਹੀ ਹਰ ਹਾਟ
ਆਪੇ ਸਾਗਰ ਆਪੇ ਬੋਇ ਥਾ ਆਪੇ ਹੀ ਖੇਵਾਟ ਆਪੇ ਗੁਰ ਚੇਲਾ ਹੈ ਆਪੇ ਆਪੇ ਦੱਸੇ ਘਾਟ ਜਨ ਨਾਨਕ ਨਾਮ ਧਿਆਏ ਤੂੰ ਸਭ ਕਿਲ ਵਿਖ ਕਾਟ ਸੁਧ ਰਾਗ ਗੁਜਰੇ ਵਾਰ ਮਹੱਲਾ ਪੰਜਵਾਂ ਇੱਕ ਓਅੰਕਾਰ ਸਤਿਗੁਰ ਪ੍ਰਸਾਦ ਸਲੋਕ ਮਹੱਲਾ ਸਲੋਕ ਮਹੱਲਾ ਪੰਜਵਾਂ ਅੰਤਰ ਗੁਰ ਆਰਾਧਨਾ ਜਿਹਵਾ ਜਪ ਗੁਰ ਨਾਉ ਨੇਤਰੀ ਸਤਿਗੁਰ ਪਿੱਖ ਨਾ ਸ਼ਰਮਨੀ ਸੁਣਨਾ ਗੁਰ ਨਾਉ ਸਤਿਗੁਰ ਸੇਤੀ ਰਤਿਆ ਦਰਗਹਿ ਪਾਈਏ ਠਾਉ ਕਹੁ ਨਾਨਕ ਕਿਰਪਾ ਕਰੇ ਜਿਸਨੂੰ ਇਹ ਵੱਥ ਦੇ ਜੱਗ ਮੈਂ ਉੱਤਮ ਕਾਢੀ ਹੈ ਵਿਰਲੇ ਕਈ ਕੇ ਮਹੱਲਾ ਪੰਜਵਾਂ ਰੱਖੇ ਰੱਖਣਹਾਰ ਆਪ ਉਬਾਰਿਆ ਗੁਰ ਕੀ ਪੈਰੀ ਪਾਈ ਕਾਜ ਸੁਵਾਰਿਆ ਹੋ ਆਪ ਦਿਆਲ ਮਨੋ ਨਾ ਵਿਸਾਰਿਆ ਨਾ ਸਾਧ ਜਨਾ ਕੈ ਸੰਗ ਭਵ ਜਲ ਤਾਰਿਆ ਨਾ ਸਾਕਤ ਨੰਦਕ ਦੁਸ਼ਟ ਖਿਨ ਮਾਹਿ ਬਦਾਰਿਆ ਨਾ ਤਿਸ ਸਾਹਿਬ ਕੇ ਟੇਕ ਨਾਨਕ ਮਨੈ ਮਾਹੇ ਜਿਸ ਸਿਮਰਤ ਸੁਖ ਹੋਏ ਸਗਲ ਦੁਖ ਜਾਏ ਪੌੜੀ ਅਕੁਲ ਨਿਰੰਜਨ ਪੁਰਖ ਅਗੰਮ ਅਪਾਰੀ ਹੈ ਸੱਚੋ ਸੱਚਾ ਸੱਚ ਸੱਚ ਨਿਹਾਰੀ ਹੈ ਕੂੜ ਨ ਜਾਪੇ ਕਿਛ ਤੇਰੀ ਧਾਰੀ ਹੈ ਸਭ ਸਦੇ ਦਾ ਤਾਰ ਜੇ ਤੂੰ ਪਾਰੀ ਹੈ ਇਗਤ ਸੂਤ ਪਰੋਏ ਜੋਤ ਸੰਜਾਰੀ ਹੈ ਹੁਕਮੈ ਪਵਜਨ ਮੰਜ ਹੁਕਮੈ ਧਾਰੀ ਹੈ ਪ੍ਰਭ ਜੀਓ ਤੁਧ ਧਿਆਏ ਸੋਈ ਜਿਸ ਭਾਗ ਮਥਾਰੀ ਹੈ ਤੇਰੀ ਗਤ ਮਿਤ ਲਖੀ ਨ ਜਾਏ ਹਾਂ ਤੁਧ ਬਲਿਹਾਰੀ ਹੈ ਸਲੋਕ ਮਹੱਲਾ ਪੰਜਵਾਂ ਜਾ ਤੂੰ ਤੁਸੈ ਮਿਹਰਵਾਨ ਅਚਿੰਤ ਵਸੇ ਮਨ ਮਾਹੀ ਜਾ ਤੂੰ ਤੁਸੈ ਮਿਹਰਵਾਨ ਨੌ ਨਿਦ ਕਰਮ ਪਾਹੀ ਜਾ ਤੂੰ ਤੁਸੈ ਮਿਹਰਵਾਨ ਤਾਂ ਗੁਰ ਕਾ ਮੰਤਰ ਕੁਮਾਹੀ ਜਾ ਤੂੰ ਤੁਸੈ ਮਿਹਰਵਾਨ ਤਾਂ ਨਾਨਕ ਸੱਚ ਸਮਾਹੀ ਮਹੱਲਾ ਪੰਜਵਾਂ ਕੀਤੀ ਬਹਿਨ ਬਹਿਣੇ ਮੁੱਚ ਵਜਾਇਨ ਵੱਜ ਨਾਨਕ ਸੱਚੇ ਨਾਮ ਵਿਨ ਕਿਸੈ ਨਾ ਰਹੀਆਂ ਲੱਜ ਪੌੜੀ ਤੁਧ ਧਿਆਇਨ ਬੇਦਕ ਤੇਬਾ ਸਨ ਖੜੀ ਗਣਤੀ ਗਣੀ ਨ ਜਾਈ ਤੇਰੇ ਦਰ ਪੜੀ ਬ੍ਰਹਮੈ ਤੁਧ ਧਿਆਇਨ ਇੰਦਰ ਇੰਦਰਾਸਨ ਸ਼ੰਕਰ ਵਿਸ਼ਨੂੰ ਅਵਤਾਰ ਹਰਿ ਜਸ ਮੁਖ ਪਣਾ ਪੀਰ ਪੰਕਾਂਬਰ ਸ਼ੇਖ ਮਸਾਇਕ ਔਲੀ ਏ ਓਤ ਪੋਤ ਨਿਰੰਕਾਰ ਕਟ ਕਟ ਮੌਲੀ ਏ ਕੂੜੋ ਕਰੇ ਵਿਨਾਸ਼ ਧਰਮੇ ਤਰਗੀ ਹੈ ਜਿਤ ਜਿਤ ਲਾਹੇ ਆਪ ਤਿਤ ਤਿਤ ਲੱਗੀ ਹੈ
ਸਲੋਕ ਮਹੱਲਾ ਪੰਜਵਾਂ। ਚੰਗਿਆਈ ਆਲਕ ਕਰੇ ਬੁਰਿਆਈ ਹੋਏ ਸੇਰ, ਨਾਨਕ ਅੱਜ ਕੱਲ ਆਵਸੇ ਗਾਫਲ ਫਾਹੀ ਪੇਰ। ਮਹੱਲਾ ਪੰਜਵਾਂ। ਕੀਤੀਆਂ ਕੁਟੰਗ ਗੁੱਝਾਂ ਥੀਏ ਨਾਹਿਤ, ਨਾਨਕ ਤੈਸੇ ਫਟਕਿਆ ਮਨ ਮੈਂ ਸੱਚਾ ਮਿਤ। ਪੌੜੀ ਹਉ ਮੰਗੋ ਤੁਜੇ ਦਿਆਲ, ਕਰ ਦਾਸ ਗੋਲਿਆ ਨਾਨਦ ਪਾਈ ਰਾਜ ਜੀਵਾਂ ਬੋਲਿਆ। ਅੰਮ੍ਰਿਤ ਨਾਮ ਨਿਦਾਨ ਦਾਸਾ ਘਰ ਕਨਾ, ਤਿਨਕੇ ਸੰਗ ਨਿਹਾਲ ਸ਼ਰਵਣੀ ਜਾ ਸੁਨਾ। ਕਮਾਵਾਂ ਤਿਨਕੀ ਕਾਰ ਸਰੀਰ ਪਵਿੱਤ ਹੋਈ, ਪੱਖਾ ਪਾਣੀ ਪੀਸ ਬਿਕਸਾ ਪੈਰ ਤੋਈ। ਆਪੋ ਕਛੂ ਨ ਹੋਈ ਪ੍ਰਭ ਨਦਰ ਨਿਹਾਲੀ ਹੈ, ਮੋਹਿ ਨਿਰਗੁਣ ਦਿੱਚੈ ਥਾਉ ਸੰਤ ਧਰਮਸਾਲੀ ਹੈ। ਸਲੋਕ ਮਹੱਲਾ ਪੰਜਵਾਂ। ਸਾਜਨ ਤੇਰੇ ਚਰਨ ਕੇ ਹੋਏ ਰਹਾਂ ਸਦ ਧੂਰ, ਨਾਨਕ ਸ਼ਰਨ ਤੁਹਾਰੀਆਂ ਪੇਕੋ ਸਦਾ ਹਜੂਰ। ਮਹੱਲਾ ਪੰਜਵਾਂ। ਪਤਿਤ ਪਨੀਤ ਅਸੰਖ ਹੋਹੈ ਹਰ ਚਰਨੀ ਮਨ ਲਾਗ, ਅੱਠ ਛੱਡ ਤੀਰਥ ਨਾਮ ਪ੍ਰਭ ਜਿਸ ਨਾਨਕ ਮਸਤਕ ਭਾਗ। ਪੌੜੀ ਨਿਤ ਜਪਿਆ ਸਾਸ ਗਿਰਾਸ ਨਾਉ ਪਰਵਦਗਾਰ ਦਾ, ਜਿਸਨੋ ਕਰੇ ਰਹਮ ਤਿਸ ਨਾ ਵਿਸਾਰਦਾ। ਆਪ ਪਾਵਨ ਹਾਰ ਆਪੇ ਹੀ ਮਾਰਤਾ, ਸਭ ਕਿਛ ਜਾਣ ਜਾਣ ਬੁੱਝ ਵਿਚਾਰਦਾ। ਅਨਕ ਰੂਪ ਖਿਨ ਮਾਹੇ ਕੁਦਰਤ ਧਾਰਦਾ, ਜਿਸਨੋ ਲਾਏ ਸੱਚ ਤਿਸ ਉਧਾਰਦਾ। ਜਿਸ ਦੈ ਹੋਵੇ ਵੱਲ ਸੋ ਕਦੇ ਨ ਹਾਰਦਾ, ਸਦਾ ਭਗਤ ਬਾਣ ਹੈ ਹਉ ਤਿਸ ਨਮਸਕਾਰ ਦਾ। ਸਲੋਕ ਮਹੱਲਾ ਪੰਜਵਾਂ। ਕਾਮ ਕ੍ਰੋਧ ਲੋਭ ਛੋਡੀਐ ਦੀਜੇ ਅਗਨ ਜਲਾਈ, ਜੀਵਦਿਆਂ ਨਿਤ ਜਾਪੀਐ ਨਾਨਕ ਸਾਚਾ ਨਾਉ। ਮਹੱਲਾ ਪੰਜਵਾਂ। ਸਿਮਰਤ ਸਿਮਰਤ ਪ੍ਰਭ ਆਪਣਾ ਸਭ ਫਲ ਪਾਏ ਆਹੇ, ਨਾਨਕ ਨਾਮ ਅਰਾਧਿਆ ਗੁਰ ਪੂਰੇ ਦੀਆ ਮਿਲਾਏ। ਪੌੜੀ ਸੋ ਮੁਕਤਾ ਸੰਸਾਰ ਜੇ ਗੁਰ ਉਪਦੇਸਿਆ, ਤਿਸ ਕੀ ਗਈ ਬੁਲਾਏ ਮਿਟੇ ਅੰਦੇਸਿਆ। ਤਿਸ ਕਾ ਦਰਸ਼ਨ ਦੇਖ ਜਗਤ ਨਿਹਾਲ ਹੋਏ, ਜਨਕੇ ਸੰਗ ਨਿਹਾਲ ਪਾਪਾ ਮੈਲ ਧੋਏ। ਅੰਮ੍ਰਿਤ ਸਾਚਾ ਨਾਉ ਉਥੇ ਜਾਪੀਐ, ਮਨ ਕੋ ਹੋਏ ਸੰਤੋਖ ਭੁਖਾ ਤਰਾਪੀਐ। ਜਿਸ ਕੱਟ ਵਸਿਆ ਨਾਉ ਤਿਸ ਬੰਧਨ ਕਾਟੀਐ, ਗੁਰਪ੍ਰਸਾਦ ਕਨ ਵਿਰਲੈ ਹਰ ਤਨ ਖਾਟੀਐ। ਸਲੋਕ ਮਹੱਲਾ ਪੰਜਵਾਂ। ਮਨ ਮਹਿ ਚਿਤਵਾ ਚਿਤਵਨੀ ਉਦਮ ਕਰੋ ਉਠ ਨੀਤ,
ਹਰ ਕੀਰਤਨ ਕਾ ਆਹਾਰੋ ਹਰ ਦੇਹੋ ਨਾਨਕ ਕੇ ਮੀਤ। ਮਹੱਲਾ ਪੰਜਵਾਂ। ਦ੍ਰਿਸ਼ਟ ਧਾਰ ਪ੍ਰਭ ਰੱਖਿਆ ਮਤਨ ਰਤਾ ਮੂਲ, ਨਾਨਕ ਸੁਪ੍ਰਪਾਣੀਆ ਮਰੋ ਵਿਚਾਰੀ ਸੂਲ। ਪੌੜੇ ਜੀ ਕੀ ਬਿਰਥਾ ਹੋਏ ਸੋ ਗੁਰ ਪੈ ਅਰਦਾਸ ਕਰ, ਛੋੜ ਸਿਆਣਪ ਸਗਲ ਮਨ ਤਨ ਅਰਪ ਤਰ। ਪੂਜੋ ਗੁਰ ਕੇ ਪੈਰ ਦੁਰਮਤ ਜਾਈ ਜਰ, ਸਾਧ ਜਨਾ ਕੇ ਸੰਗ ਪਵਜਲ ਬਿਖਮ ਤਰ। ਸੇਵੋ ਸਤਿਗੁਰ ਦੇਵ ਅੱਗੇ ਨ ਮਰੋ ਡਰ, ਕਿਨ ਮੈਂ ਕਰੇ ਨਿਹਾਲ ਊਣੇ ਸੋ ਭਾਰ ਭਾਰ। ਮਨ ਕੋ ਹੋਏ ਸੰਤੋਖ ਧਿਆਈਏ ਸਦਾ ਹਰ, ਸੋ ਲੱਗਾ ਸਤਿਗੁਰ ਸੇਵ ਜਾਗੋ ਕਰਮ ਤੁਰ। ਸਲੋਕ ਮਹੱਲਾ ਪੰਜਵਾਂ। ਲਗੜੀ ਸਥਾਨ ਜੋੜਨ ਹਾਰੇ ਜੋੜੀਆਂ, ਨਾਨਕ ਲਹਿਰੀ ਲੱਖ ਸਹਿ ਆਨ ਡੁੱਬਣ ਦੇ ਨਾਮਾ ਪਿਰੀ। ਮਹੱਲਾ ਪੰਜਵਾਂ। ਬਨ ਪਿਹਾਵਲੇ ਹਿੱਕ ਸਾਥੀ ਲਦਮ ਦੁੱਖ ਹਰਤਾ ਹਰ ਨਾਮਾ, ਬਲ ਬਲ ਜਾਏ ਸੰਤ ਪਿਆਰੇ ਨਾਨਕ ਪੂਰਨ ਕਾਮਾ। ਪੌੜੀ ਪਾਈਆ ਨਾ ਸਭ ਨਦਾਨ ਤੇਰੇ ਰੰਗ ਰਤਿਆ, ਨਾ ਹੋਵੀ ਪਛਤਾਓ ਤੁਧ ਨੂੰ ਜਪਤਿਆ। ਪਹੁੰਚ ਨਾ ਸਕੇ ਕੋਈ ਤੇਰੀ ਟੇਕ ਜਨ, ਗੁਰ ਪੂਰੇ ਵਾਵਾ ਸੁਖ ਲਾਂ ਚ ਤਾਰ ਮਨ। ਗੁਰ ਪੈ ਸਿਵਤ ਭੰਡਾਰ ਕਰਮੀ ਪਾਈਐ, ਸਤਿਗੁਰ ਨਦਰ ਨਿਹਾਲ ਬੜਨ ਧਾਈਐ। ਰੱਖੇ ਆਪ ਦਿਆਲ ਕਰ ਦਾਸਾਂ ਆਪਣੇ, ਹਰ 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 ਨਾਮ ਜੀਵਾਂ ਸੁਣ ਸੁਣੇ। ਸਲੋਕ ਮਹੱਲਾ ਪੰਜਵਾਂ। ਪ੍ਰੇਮ ਪਟੋਲਾ ਤਾ ਸਦਤਾ ਟੱਕਣ ਕੋ ਪਤ ਮੇਰੀ, ਦਾਨਾ ਬੀਨਾ ਸਾਈ ਮੈਡਾ, ਨਾਨਕ ਸਾਰ ਨ ਜਾਣ ਤੇਰੀ। ਮਹੱਲਾ ਪੰਜਵਾਂ। ਤੁਹਾਡੇ ਸਿਮਰਨ ਹਾਬੋ ਕਿਛ ਲਦਮ ਬਿਖਮ ਨਾ ਡਿਠਮ ਕੋਈ, ਜਿਸ ਪਤ ਰੱਖੇ ਸੱਚਾ ਸਾਹਿਬ ਨਾਨਕ ਮੇਟ ਨ ਸਕੈ ਕੋਈ। ਪੌੜੀ ਹੋਵੇ ਸੁਖ ਕਣਾ ਦਇ ਧਿਆਇ, ਵੰਜੈ ਰੋਗਾ ਕਾਣ ਹਰ ਗੁਣ ਗਾਇ, ਅੰਦਰ ਵਰਤੇ ਠਾਂਡ ਪ੍ਰਭ ਚਿਤ ਆਇ। ਪੂਰਨ ਹੋਵੇ ਆਸ ਨਾਇ ਮਨ ਵਸਾਇ, ਕੋਈ ਨ ਲੱਗੇ ਵਿਘਨ ਆਪ ਗਵਾਇ। ਗਿਆਨ ਪਦਾਰਥ ਮਤ ਗੁਰ ਤੇ ਪਾਇ, ਤਿੰਨ ਪਾਏ ਸਭੇ ਥੋਕ ਜਿਸ ਆਪ ਦਿਵਾਇ। ਤੂੰ ਸਭਨਾ ਕਾ ਖਸਮ ਸਭ ਤੇਰੀ ਛਾਇ। ਸਲੋਕ ਮਹੱਲਾ ਪੰਜਵਾਂ। ਨਦੀ ਤਰੰਦੜੀ ਮੈਂਡਾ ਖੋਜ ਨਾ ਖੁੰਭੈ, ਮੰਜ ਮੁਹੱਬਤ ਤੇਰੀ ਤਾਓ ਸਹਿ ਚਰਨੀ, ਮੈਂਡਾ ਹੀ ਅਰੜਾ ਸੀਤਮ
ਹਾਰ ਨਾਨਕ ਤਲਹਾ ਬੇੜੀ ਮਹੱਲਾ ਪੰਜਵਾਂ ਜਿਨ੍ਹਾਂ ਦਸੰਦੜਿਆਂ ਦੁਰਮਤ ਵੰਞੈ ਮਿੱਤਰ ਅਸਾਡੜੈ ਸੇਈ ਹਉ ਟੁਟੈਂਦੀ ਜਗ ਸਬਾਇਆ ਜਨ ਨਾਨਕ ਵਿਰਲੇ ਕੇਈ ਪੌੜੀ ਆਵੇ ਸਾਹਿਬ ਚਿੱਤ ਤੇਰਿਆਂ ਭਗਤਾਂ ਡਿਠਿਆ ਮਨ ਕੀ ਕਟੀਏ ਮੈਲ ਸਾਧ ਸੰਗ ਉੱਠਿਆ ਜਨਮ ਮਰਨ ਪਉ ਕਟੀਐ ਜਨ ਕਾ ਸ਼ਬਦ ਜਪ ਬੰਧਨ ਖੋਲਣ ਸੰਤ ਦੂਤ ਸਭ ਜਾਹਿ ਛਪ ਤਿਸ ਲਾਇਨ ਰੰਗ ਜਿਸ ਦੀ ਸਭ ਧਾਰੀਆਂ ਊਚੀ ਊਚਾ ਥਾਨ ਗਮ ਪਾਰੀਆਂ ਰੈਨ ਦਿਨ ਸਕਰ ਜੋੜ ਸਾ ਸਾਸ ਧਿਆਈ ਐ ਜਾਂ ਆਪੇ ਹੋਏ ਦਿਆਲ ਤਾਂ ਭਗਤ ਸੰਗ ਪਾਈਐ ਸਲੋਕ ਮਹੱਲਾ ਪੰਜਵਾਂ ਬਾਰ ਵਿਡਨ ਰੜੇ ਹੁੰਮਸ ਤੁੰਮਸ ਕੂਕਾਂ ਪਈਆਂ ਰਾਹੀ ਤਉ ਸਸਤੀ ਲੱਗੜੀ ਡੋਰੀ ਨਾਨਕ ਆਨੰਦ ਸਿਤੀ ਬਨ ਗਾਹੀ ਮਹੱਲਾ ਪੰਜਵਾਂ ਸੱਚੀ ਬੈਸਕ ਤਿੰਨਾ ਸੰਗ ਜਿਨ ਸੰਗ ਜਪੀਏ ਨਾ ਤਿੰਨ ਸੰਗ ਸੰਗਨ ਕੀਚੀ ਨਾਨਕ ਜਿੰਨਾ ਆਪਣਾ ਸੁਭਾਉ ਪੌੜੀ ਸਾ ਵੇਲਾ ਪ੍ਰਵਾਨ ਜਿਤ ਸਤਿਗੁਰ ਪੇਟਿਆ ਹੋਆ ਸਾਧੂ ਸੰਗ ਫਿਰ ਦੁੱਖ ਨ ਤੇਟਿਆ ਪਾਇਆ ਨਿਚਲ ਥਾਨ ਫਿਰ ਗਰਭ ਨ ਲੇਟਿਆ ਨਦਰੀ ਆਇਆ ਇੱਕ ਸਗਲ ਬ੍ਰਹਮੇਟਿਆ ਤਤ ਗਿਆਨ ਲਾਈ ਧਿਆਨ ਦ੍ਰਿਸ਼ਟ ਸਮੇਟਿਆ ਸਭੋ ਜਪੀ ਅਨਜਾਪ ਜੇ ਮੁਖ ਬੁਲੇਟਿਆ ਹੁਕਮ ਬੁਝ ਨਿਹਾਲ ਸੁਖ ਸੁਖੇਟਿਆ ਪਰਖ ਖਜਾਨੇ ਪਾਈ ਸੇ ਬਹੁੜ ਨਾ ਖੋਟਿਆ।